हाँ जी कि मित्रों की हाल चाल स्वागत है थोड़ा एक होर नवी वीडियो दे विच। मित्रों अज आप खेल रहे हैं फोरजा हराइजन 5 तो अज आप करा मित्रों अज अपनी जी ब्रूनो देखो भाई जमें हालत की खस्ता हुई पई है इनू मॉडिफाई करा ठीक है जी पूरी घंट में लाइक व्डे वे इंजन पा के फुल जान जून पावे जिनी आप कर सकते हैं है नहीं फुल जान जून जो पै गई मित्रों जाते ही वेख छूक दी तो एक अद्धी गड्डी आप अच्छ होर खरीदे मेरा इरादा ना एक पुरानी जी विली खरीदी जाए तो वही देखी जाए कि सो पहला मित्रों जाके अपना गड्डी खरीदते हैं जिहड़ी खरीदनी है। लो जी मित्रों आ गए बाय न्यू कार्स दे विच ते इत्थे मित्रों बहुत ज़्यादा कारां वा ते अपने कोल ज़्यादा पैसे नहीं है 2,28,000 ही है इहदे च जो भी सी आर हुंदे आ ठीक है सो वो अपने कोल 2,28,000 ही आ मेरा दो इरादा वा KTM दी भी गड्डी आउंदी है यार है छपरी कार। तो मित्रों मेरा इरादा बनता कि आप जमा विली खरीदिए सैंपल जी तो इनू मॉडिफाई करा हूने आप देखी जाओ कि घेंट बनती बी मेरा तो इरादा बनी जाता कि बस खरीद लगे चाचा जी यगी 40,000 CR की सो लैट्स गो मित्रों बाय हो चुकी है जमा नवी ली है ब्रांड न्यू। वैसे मित्रों मैं ऑक्शन से जाके बैट भी की ऑक्शन होंगे लाइक बोली लगती होंगी कारा की पुरानिया की उन्होंने भी की कहते हैं बैट लाई है भाई आ इंट्रो कि सरा सी ओए भाई क्या बात है भाई क्या बात है आप इतों ही मॉडिफाई कर सकते हैं ओके ओ तेरी लो जी मित्रों इंजन चेक करो माड़ा जा मैं कहना महिंद्रा का इंजन बच्चे 585 का इंजन का मित्रों हैगा ताकड़ पर टर्बो टुरबो नहीं है इस सीधा ही है मैं कहना सीधा ब्लॉक वाला ही है ना हाँ सीधा ब्लॉक वाला ही इंजन है तो कोई सुपर सापर चार्जर कुछ नहीं बिल्कुल सैंपल तो सादा बिल्कुल सैंपल सादा मित्रों विली का इंजन है तो टापा कर दिए थले जी चलो बई हुड कहते होंगे वैसे मैं आप कही जाना सो आप पेंट भी होर करा सकते हैं रुक जो पेंट पूंट भी देखते हैं आप टायर भी चेंज करा सकते हैं बंपर वूंपर सारा कुछ ही चेंज करा सकते हैं ऑलमोस्ट कि आप ही लैके चलते हैं तो बाहर जाके गिड़ी लाने बंपर यार आप चेंज करा दिए नहीं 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 बाद चो करा बई बाद चो करा यार असी बई यार लो भी मित्रों आ गया अपना बंदा आए हाए चेक करो माड़ा जहा कि सिरा लगता पाया तेरी विली विली ड्रैफ्ट मार दी आ नहीं भाई नहीं विली ट्रैक्टर रूट तो नहीं मारती मित्रों आवाज बहुत आई जी आवाज थोड़ी मैं घट कर दो बई सिरा लगती पई है माड़ा चेक करो यार लुक बई यार आए हुए क्या बात है बंदा पता नहीं कड़ा आई जाता बई यार भाई ये की कहना चाहता मैनू भाई ये मैं मचा रहा वा कि तू विली ली आ भाई भाई जो भी तू है ना यार भाई प्लीज डोंट डू दैट मैं इनू चैलेंज करता मित्रों विली दे नाल हेड टू हेड दा भाई वाजी वाह यो यादा वेखो मित्रों क्या बात है भाई हुण सवाल होगा इनू एक बारी मॉडिफाई भी करेंगे आप मित्रों मॉडिफाई करके स्पीड वाली दे हूं पलट पुलट जाया करूं मैनू लगता आई जांदा मगर भाई आए बेचारा क्यों वेखो मित्रों आए फिर अपना मिछे छड़ी भैया गड्डी सुपर कार भी माड़ी मोटी गल थोड़ा उन्होंने पता है कि मूहे बंदूक रखन वो देखो रैक बनया वा वो बंदूक पई है जट की माड़ी मोटी गल नहीं इन्हें आप जता देना मित्रों मैं लगता है इदा जा हीर से जाके रेस दे के आप जित जूगा हाए हुए हाए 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 नैक टू नैक कहते हो कम मित्रों क्या बात है कहीं रेस वाली अड़ी हुई भैया ना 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 हो गया भाई वो गोली बना के लो मित्रों घर का नैविगेशन ला लिया आप जल्दी जल्दी खिंच के मैं कहना पहुंचिए घरे तो घरे पहुँच के उत्थे जाके इन खोलते हैं गड्डी माड़ा जा उ अपने को सारा समान ही पाया मित्रों नेरा जहा भी हो चलिया तो इन मॉडिफाई करके ना सलांसर चो अग ही निकलनी है मित्रों जे कि ये ऑप्शन आ जाए ना कि मूहे हुड हुड चो ए V8 इंजन बहर आए हाए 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 चाचा जी मैं तो अग कढ़ा लूँ डबल टर्बो आ गया फुर फुर हो पई हो चाचा जी सरा नज़ारा आजू लो जी मित्रों शॉर्ट शूट कट मार के पहुँच गए अपने घरे तो हूँ इतने आप देखते हैं गड्डी बई आप की कुछ कर सकते हैं मैं कहना रंग तो नहीं आप बड़ा चेंज करते फौजियां जला जे अपन डिजाइन मिल गया तो वह करा देंगे क्योंकि मैं देखी देख होर भी कई डिजाइन आ तो अलॉय अलूए भी पवा सकते आप वादू कुछ कर सकते हैं बस बड़ा खर्चा ना आए तो जीप है जमा अपनी सिरा बननी चाहिए है तो मित्रों आला एक इनटेक आ रेस इनटेक करके तो ये आप 5 हॉर्स पावर का वाधा करा सो मित्रों एक हॉर्स पावर इन बेचारी बच्ची बहुत है यार सो याता मित्रों लॉन्च वधूगा ब्रेकिंग भी वधूगी तो 7 HP का वाधा होगा बई 7 HP इधरों चकली आ की कार्बोरेटर सो कार्बोरेटर तो मैं कहना बई सिरा जहा बनता यार
ਇਹ 'ਚ ਵੀ ਮਿੱਤਰੋ ਇੱਥੋਂ 7 HP ਦਾ ਫਰਕ ਪੈ ਰਿਹਾ। ਆਹ ਕਿਹੜਾ ਵਾ, ਇਹ ਸਟਰੀਟ ਕਾਰਬੋਰੇਟਰ ਸਪੋਰਟਸ ਤੇ ਆ ਰੇਸ ਬਾਈ, ਇਹਨਾਂ ਨੇ ਆਹੀ ਦਿੱਤੇ ਵੇ ਨਾ, ਤੇ ਨਹੀਂ ਆਪਾਂ ਪ੍ਰੋਪਰ ਦੱਸਣੇ ਸੀ। ਇਗਨੀਸ਼ਨ, ਇਗਨੀਸ਼ਨ ਦਾ ਬਾਈ ਚੇਂਜ ਆਪਾਂ ਪੂਰੇ ਘੈਂਟ, ਮਤਲਬ ਲਓ ਮਿੱਤਰੋ ਵਾਲ ਵੀ ਸਿਰਾ, ਮੈਂ ਕਹਿੰਦਾ ਬਾਈ ਹੈੱਡ ਵੀ ਰੇਸ ਵਾਲਾ, ਸਾਰਾ ਕੁਛ ਮਤਲਬ ਜੋ ਬੈਸਟ ਲਾ ਸਕਦੇ ਹਾਂ। ਪੈਸਟਨ ਐਂਡ ਆਪਣੀਆਂ ਉਹ ਸਲੀਬਾਂ, ਇਹ ਵੀ ਮੈਂ ਕਹਿੰਦਾ ਬਾਈ ਸਿਰੇ ਵਾਲੀਆਂ ਹੀ ਲਾ ਲਓ। 10 HP ਇੱਧਰੋਂ, ਮਤਲਬ ਟੋਟਲ HP ਕਿੰਨੀ ਹੋ ਗਈ ਹੋਊਗੀ ਯਾਰ। ਓਇਲ ਕੂਲਿੰਗ, ਓਇਲ ਕੂਲਿੰਗ ਤਾਂ ਬਣਦੀ ਆ ਬਾਈ ਯਾਰ, ਓਇਲ ਕੂਲਿੰਗ ਤਾਂ ਬਣਦੀ ਆ। ਆਹ ਤਾਂ ਹੋ ਗਿਆ ਆਪਣਾ ਕੀ ਕਹਿੰਦੇ ਹੁੰਦੇ ਆ ਨੋਰਮਲ ਰੇਡੀਏਟਰ ਹੋ ਗਿਆ ਨਾ ਮਿੱਤਰੋ। ਜੇ ਹਾਈਟ ਵਧੂਗੀ ਤਾਂ ਲੌਂਚ, ਮਤਲਬ ਜਿਹੜੀ ਥੱਲੋਂ ਨਿਕਲਦੀ ਆ ਗੱਡੀ ਉਹ ਘਟੂਗੀ, ਬ੍ਰੇਕਿੰਗ ਵੀ ਘਟੂਗੀ। ਸੋ ਆਪਾਂ ਲੋਅਰ ਜਿੰਨਾ ਕੁ ਕਰਾ ਸਕਦੇ ਹਾਂ, ਫਿਰ ਆਫ ਰੋਡਿੰਗ ਨਹੀਂ ਹੋਣੀ ਇਹਦੇ ਨਾਲ। ਚਾਚਾ ਜੀਭ ਤਾਂ ਫਿਰ ਨੀਵੀਂ ਜੀ ਘੈਂਟ ਲੱਗਦੀ ਹੈ ਕਿ ਨਹੀਂ। ਫਰੰਟ ਇਕਰੈਲਿਕ ਬਾਰਸ, ਇਹ ਮਿੱਤਰੋ ਦੇਖਦਾ ਤਾਂ ਪਿਆ ਨਹੀਂ, ਪਰ ਇਹਦੇ ਨਾਲ ਨਾ ਹੀ ਕੋਈ ਫਰਕ ਪੈਂਦਾ ਪਿਆ ਵਾ, ਸੋ ਮੈਂ ਕਿਹਾ ਰਹਿਣੀ ਚਾਹੀਏ। ਸੋ ਆਹ ਕੀ ਚੀਜ਼ ਹੈ, 86 ਓਕੇ ਰੋਲ ਕੇਜ। ਸੋ ਮਿੱਤਰੋ ਆਹ ਮੇਰਾ ਇਰਾਦਾ ਨਹੀਂ ਬਣਦਾ ਪਿਆ ਕਿ ਕੋਈ ਆ ਗੱਡੀ 'ਤੇ ਛੱਤ ਜੀ ਲਾਈਏ, ਸੋ ਮੈਂ ਨਹੀਂ ਚਾਹੁੰਦਾ ਕਿ ਇਹਤੇ ਬਾਹਲਾ ਵੇਟ ਪਾਉਣਾ। ਸੋ ਆਪਾਂ ਵੇਟ ਰਿਡਕਸ਼ਨ ਕਿੱਟ ਲਾ ਸਕਦੇ ਹਾਂ ਇਹਦੇ, ਜਿਹਦੇ ਨਾਲ ਹੋਰ ਭਾਰ ਕੱਟ ਜੇ। ਸੋ ਮਿੱਤਰੋ ਆਹ ਕਿੱਟ ਜੇ ਆਪਾਂ ਲਾਉਂਦੇ ਹਾਂ, ਇਹਦੇ ਨਾਲ ਬੂਫਰ ਬਾਫਰ ਕੱਢ ਦੂਗਾ, AC ਵਾਲਾ ਕੰਪਰੈਸ਼ਨ ਕੰਪਰੂਸ਼ਨ ਲਾ ਦੂ, ਅਤੇ ਇਹਦੇ ਨਾਲ ਪੂਰੀ ਬੋਡੀ ਹੀ ਮਤਲਬ ਇਨਹੈਂਸ ਕਰ ਦੇਣਗੇ ਪੂਰਾ। 350 LB, ਨਾ LB ਮੈਨੂੰ ਕਿਲੋਆਂ 'ਚ ਨਹੀਂ ਪਤਾ ਬਾਈ ਕਿੰਨਾ ਹੁੰਦਾ, ਉਹ ਘੱਟ ਗਿਆ। ਅਤੇ ਡਰਾਈਵ ਟ੍ਰੇਨ ਦੇ ਵਿੱਚ ਲਓ ਵੀ ਮਿੱਤਰੋ, ਹੁਣ ਆ ਜਾਓ, ਹੁਣ ਕਲੱਚ ਪਲੇਟ ਮੈਂ ਕਹਿੰਦਾ ਸਿਰੇ ਵਾਲੀ ਪਾ ਦੇ ਚਾਚਾ ਜੀ, ਤੋ ਮੈਂ ਕਹਿੰਦਾ ਨੰਬਰ ਫੁੱਲ ਵਧਾ ਦਿਉ, ਮਗਰ ਲਿਆਂ ਦਾ ਵੀ ਫੁੱਲ ਨੰਬਰ ਵਧਾ ਦਿਉ, ਐਂ ਚੌੜੇ ਦਾ ਚਾਹੀਦੇ ਆ। ਅਲੋਏ ਬਾਈ, ਅਲੋਏ ਬੜੇ ਚੈੱਕ ਕਰਾਓ, ਖਾਵੜੇ ਜੇ ਕਿਹੜੇ ਕਿਹੜੇ ਆ ਯਾਰ। ਅਲੋਏ ਤਾਂ ਇੱਥੇ ਹੈ ਹੀ ਨਹੀਂ। ਸਪੋਰਟਸ ਰਿਮ, ਮਲਟੀ ਪੀਸ ਰਿਮ, ਅਤੇ ਆਪਣੇ ਸਪੈਸ਼ਲਾਈਜ਼ਡ ਰਿਮ, ਉਹ ਤੇਰੀ ਬਾਈ ਪਵਾ ਸਕਦੇ ਹਾਂ ਬਾਈ। ਆਹ ਤਾਂ ਯਾਰ ਮੈਨੂੰ ਕੁਛ ਜ਼ਿਆਦਾ ਹੀ ਜੱਜ ਗਏ ਯਾਰ ਬਾਈ, ਬਹੁਤ ਮਹਿੰਗੇ ਮਹਿੰਗੇ ਅਲੋਏ ਬਾਈ। ਇਹ ਕਿਹੜੇ ਪਾਏ ਜਾਣ, ਕਿਹੜੇ ਪਾਏ ਜਾਣ ਚਾਚਾ ਜੀ। ਉਏ ਆਹ ਤਾਂ ਆਹ ਸਿਰਾ ਸੀ ਮਿੱਤਰੋ ਵੈਸੇ ਬਾਈ, ਕਿਆ ਬਾਤ ਹੈ ਕਿਆ ਬਾਤ ਹੈ। ਆਹ ਨਿਊ ਆਏ ਆ ਮਿੱਤਰੋ ਯਾਰ, ਆਹ ਬਾਹਲੇ ਬੰਬ ਲੱਗਦੇ ਪਏ ਮਿੱਤਰੋ, ਮੈਂ ਤਾਂ ਆਹ ਪਾਉਣ ਲੱਗਾ ਬਾਈ। ਪਵਾ ਤੇ ਕੁੰਡੇ ਘੋਚਣੇ ਜਿਹੇ ਲੱਗੇ ਹੋਣ ਬਾਈ, ਵੈਸੇ ਤਾਂ ਇਹਨੂੰ ਕੁਛ ਹੋਰ ਕਹਿੰਦੇ ਹੁੰਦੇ ਆ। ਉਏ ਮਿੱਤਰੋ ਇੰਜਨ ਨਾਲ ਤਾਂ ਆਪਾਂ ਵੈਸੇ ਹੀ ਪੰਗੇ ਲਈ ਗਏ, ਤੂੰ ਇੰਜਨ ਆਪਾਂ ਸਵੈਪ ਵੀ ਕਰ ਸਕਦੇ ਹਾਂ ਵੀ ਆਰ ਪੂਰਾ ਐਲੀਵੇਟ ਰੇਸਿੰਗ ਬਾਈ। ਆਹ ਲਓ ਬਾਈ, ਪਰਾਂ ਹੋ ਜਾਓ, ਪਾਸੇ ਹੋ ਜਾਓ ਚਾਚਾ ਜੀ, ਸਿਰਾ ਹੋ ਗਿਆ ਇੱਥੇ ਮਾਹੌਲ ਕਹਿੰਦੇ। ਮੈਂ ਕਹਿੰਦਾ ਮਿੱਤਰੋ ਟਰਬੋ ਕੀ ਕਹਿੰਦੇ ਆ ਫਿਰ, ਟਰਬੋ ਲਾਇਆ ਜਾਵੇ ਸੁਪਰ ਚਾਰਜਰ, ਸੁਪਰ ਚਾਰਜਰ ਨਾਲ ਵੀ 19 HP 'ਚ ਫਰਕ ਪੈਣਾ, ਇੱਧਰ ਵੀ 19, ਪਰ ਇਹ ਘਟੀ ਕਿਉਂ ਜਾਂਦੀ ਆ, ਸਪੀਡ ਵੱਧ ਰਹੀ ਹੈ ਨਾ ਬਾਈ। ਟਰਬੋ ਠੋਕਤਾ ਬਾਈ ਹੁਣ, ਮਾੜਾ ਜਿਹਾ ਮੈਂ ਬਾਈ, ਮਾੜਾ ਜਿਹਾ ਇੰਸਟਾਲ ਸੈਟਅਪ ਬਾਈ ਯਾਰ, ਇੰਸਟਾਲ ਸੈਟਅਪ ਬਾਈ ਆਪਣਾ। ਟੋਟਲ ਕਿੰਨਾ ਖਰਚਾ ਆ ਗਿਆ, ਇਹ ਪੀਕ ਹੌਸ ਪਾਵਰ ਪਹਿਲਾਂ ਸੀਗੀ 60, ਅਤੇ ਹੁਣ 1070 ਹੌਸ ਪਾਵਰ, ਵੇਟ ਉਹ ਰਿਡਿਊਸ ਕਰਤਾ, ਠੀਕ ਆ। GS ਮੈਨੂੰ ਨਹੀਂ ਪਤਾ ਬਾਈ ਕੀ ਆ, ਪਰਫੋਰਮੈਂਸ ਵੈਲਿਊ ਵੂਲੂ S2 ਹੋ ਗਈ, ਅਤੇ ਮਿੱਤਰੋ ਪੂਰਾ 92,000 ਦਾ ਖਰਚਾ ਆ ਗਿਆ ਬਾਈ। ਮੈਂ ਕਹਿੰਦਾ ਬਾਈ ਸਿਰਾ, ਮੈਨੂੰ ਪਤਾ ਹੀ ਨਹੀਂ ਜੀ ਇੰਜਨ ਸਵੈਪ ਕਰ ਸਕਦੇ ਹਾਂ ਬਾਈ, ਜੇ ਪਤਾ ਹੁੰਦਾ ਆਪਾਂ ਪਹਿਲਾਂ ਪੈਸਟਣਾ ਪੁਸਟਣਾ ਤਾਂ ਨਹੀਂ ਮੱਥਾ ਮਾਰਨਾ ਸੀ ਬਾਈ, ਇੰਜਨ ਸਵੈਪ ਹੋ ਗਿਆ ਬਾਈ। ਹੇ ਬਾਬਾ, ਮੈਂ ਕਹਿੰਦਾ ਨਾ ਅੱਗ ਕੱਢ ਦੇ, ਮੇਰਾ ਤਾਂ ਰਿਮੋਟ ਵੀ ਔਫ ਹੋ ਗਿਆ, ਹਨੇਰਾ ਹੋਇਆ ਪਿਆ ਮਿੱਤਰੋ। ਮਾੜੀ ਜੀ ਖੜੀ ਦੀ ਆਵਾਜ਼ ਸੁਣੋ ਯਾਰ, ਬਾਈ ਉਹ ਤੇਰੀ ਬਾਈ। ਇੱਕ ਤਾਂ ਨਾ ਰਾਤ ਦੀ ਹੋਈ ਪਈ ਆ ਮਿੱਤਰੋ, ਦਿਨ ਜਾ ਹੋਵੇ ਨਾ ਤੇ ਫਿਰ ਬੜਾ ਸਵਾਦ ਆਊਗਾ ਮਿੱਤਰੋ। ਮੈਨੂੰ ਨਹੀਂ ਪਤਾ ਬਾਈ 19 HP ਇਹਦੇ 'ਚ ਪ੍ਰੈਕਟੀਕਲ ਹੈਗੀ ਆ ਕਿ ਨਹੀਂ, ਪਰ ਬਾਈ ਭੱਜਦੀ ਵੇਖੋ ਬਾਈ, ਤੀਜੇ ਗੇਅਰ 'ਚ ਬਾਈ। ਓਏ ਓਏ ਕਿੱਧਰ ਫਸ ਗਈ ਬਾਈ ਮਿੱਤਰੋ। ਮਾੜੀ ਜੀ ਮਿੱਤਰੋ ਗੱਡੀ ਚੈੱਕ ਕਰੋ ਯਾਰ ਬਾਈ, ਹਨੇਰੇ 'ਚ ਵੀ ਕਿੰਨੀ ਬੰਬ ਲੱਗਦੀ ਪਈ ਆ, ਅਤੇ ਬਾਈ ਆਹ ਲੌਂਚ ਚੈੱਕ ਕਰਿਓ ਬਾਈ, ਦੂਜਾ ਗੋਰ ਪੈਂਦੇ ਪੈਂਦੇ 100 ਤੇ ਹੋ ਜਾਂਦੀ ਆ, ਕਹਿੰਦੇ ਸਰਾਈ ਮਾਹੌਲ ਹੋਇਆ ਪਿਆ, ਜੀਪ ਤਾਂ ਕਹਿੰਦੇ ਉੱਡਦੀ ਜਾਂਦੀ ਆ ਬਾਈ। ਟੌਪ ਸਪੀਡ ਇਹਦੀ ਕਿੱਥੇ ਚੈੱਕ ਹੋਊਗੀ। ਲਓ ਵੀ ਮਿੱਤਰੋ ਤਾਰ ਜੀ ਨਾਲ ਲਾ ਲਿਆ, ਮੈਂ ਕਿਹਾ ਯਾਰ ਬਾਈ ਉੱਤੇ ਕੀਬੋਰਡ 'ਤੇ ਗੱਲ ਨਹੀਂ ਬਣੇਗੀ, ਕਿਉਂਕਿ ਇਹ 'ਚ ਨਾ ਰੇਸ ਇੱਕੋ ਦਮ ਦਿੱਤੀ ਜਾਂਦੀ, ਫਿਰ HP ਤੁਹਾਨੂੰ ਪਤਾ ਬਾਹਲੀ ਹੈ, ਉਹ ਫਿਰ ਕੰਟਰੋਲ ਨਹੀਂ ਹੁੰਦੀ ਚਾਚਾ ਜੀ, ਡਰੈਕਸ਼ਨ ਬਾਹਲਾ ਬਣ ਜਾਂਦਾ। ਸੋ ਆਪਾਂ ਚੱਲਿਆ ਮਿੱਤਰੋ ਪੁਰਾਣੇ ਏਅਰਪੋਰਟ 'ਤੇ, ਇਹ ਯਾਰ ਹਜੇ ਵੀ ਬੰਦ ਹੋਈ ਜਾਂਦਾ, ਮੈਨੂੰ ਲੱਗਦਾ ਇਹਦੇ 'ਚ ਪ੍ਰੋਬਲਮ ਆ ਸਾਲੇ 'ਚ ਕੋਈ ਮਿੱਤਰੋ। ਨਾਲੇ ਇਹਦੇ ਨਾ ਡਰਿਫਟ ਵਾਲਾ ਕੁਛ ਵੀ ਨਹੀਂ ਪਾਇਆ ਗਾ, ਅਤੇ ਫਿਰ ਵੀ ਮਿੱਤਰੋ ਡਰਿਫਟਾਂ ਮਾਰੀ ਜਾਂਦੀ ਬਾਈ ਯਾਰ, ਬਾਈ ਸਿਰਾ ਯਾਰ ਸਿਰਾ ਬਾਈ। ਸੌ ਲੱਗੇ ਮਿੱਤਰੋ, ਇੰਨੀ ਆਪਣੀਆਂ ਨਾ ਪਾਵਰਫੁੱਲ ਕਈ ਰੇਸ ਗੱਡੀਆਂ ਵੀ ਨਹੀਂ ਗੀਆਂ, ਜਿਹੜੀ ਆਪਣੀ ਫੋਰਡ ਦੀ ਬਰੀਨੋ ਆ ਨਾ ਉਹ ਵੀ ਨਹੀਂ ਇੰਨੀ ਪਾਵਰਫੁੱਲ ਬਾਈ ਜਿੰਨੀ ਆ ਇਹਦੀ 'ਚ ਜਾਣ ਬਣਾ ਦੀ ਬਾਈ। ਉਹਨੂੰ ਵੀ ਆਪਾਂ ਮੋਡੀਫਾਈ ਕਰਾਂਗੇ ਜਲਦੀ, ਆ ਫਿਰ ਬੰਦ ਹੋ ਗਿਆ ਮਿੱਤਰੋ, ਪਤਾ ਨਹੀਂ ਮਿੱਤਰੋ ਕੀ ਚੱਕਰ ਪਈ ਜਾਂਦਾ, ਮੈਨੂੰ ਲੱਗਦਾ ਇਹਦੀ ਜ਼ਿਆਦਾ USB ਹੈਲਦੀ ਪਈ ਆ ਜਾਂ ਇਹ ਖਰਾਬ ਹੋ ਗਿਆ। ਉਹ ਆਹ ਬੰਦਾ ਨਾ ਮਿੱਤਰੋ ਪੌਜ ਕਰੀ ਖੜਾ, ਅਤੇ ਆਪਾਂ ਖਿੱਚ ਕੇ ਮਾੜੀ ਜਿਹੀ ਸਪੀਡ ਬਾਈ, ਵੇਖਦੇ ਹਾਂ ਕੀ ਬਣਦੀ ਸਪੀਡ ਬਾਈ। ਉਹ ਬਾਈ ਉਹ ਬੱਲੇ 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 ਬੱਲੇ, ਤੀਜਾ ਚੌਥਾ ਗੇਅਰ ਹੁਣ ਪਾਇਆ ਮਿੱਤਰੋ 160। ਰੋਕੜ ਕੇ ਪਿੱਛੋਂ ਲਿਆਵਾਂਗੇ ਮਿੱਤਰੋ, 170 ਤਾਂ ਆਪਾਂ ਚਾੜ੍ਹਤੀ ਸੀ, ਪਿੱਛੋਂ ਲਿਆਉਂਦਾ ਥੋੜ੍ਹੀ ਜਿਹੀ ਭਜਾ ਕੇ, ਫਿਰ ਟੌਪ ਸਪੀਡ ਚੈੱਕ ਕਰਿਓ ਮਿੱਤਰੋ ਇਹਦੀ।
ਭਾਈ ਕਿਆ ਬਾਤ ਯਾਰ ਕਿੰਨੀ ਸਰਾ ਲੱਗਦੀ ਪਈਆ ਬਾਈ ਸੌ ਲੱਗੇ ਮਿੱਤਰੋ ਆ ਜਾਂਦੀ ਵੇਖੋ ਲੋਏ ਲੂਏ ਚੈੱਕ ਕਰੋ ਹਜੇ ਤਾਂ ਮੈਨੂੰ ਮਿੱਤਰੋ ਹਿਸਾਬ ਨਹੀਂ ਚ ਗੱਡੀਆਂ ਕਸਟਮਾਈ ਪ੍ਰੋਪਰ ਰੇਸ ਲਈ ਕੀ ਪਾਉਣਾ ਚਾਹੀਦਾ ਆਪਾਂ ਨੂੰ ਕੀ ਨਹੀਂ ਪਾਉਣਾ ਚਾਹੀਦਾ ਕੁਛ ਗਲਤ ਵੀ ਕੀਤਾ ਹੋਊਗਾ ਆਪਾਂ ਸੋ ਜੇ ਸਾਰਾ ਕੰਮ ਕਰਿਆ ਨਾ ਉਹ 200 ਟੱਚ ਕਰਾਤੀ ਗੱਡੀ ਬਾਈ ਸਰਾ ਉੱਥੋਂ ਆਏ ਡਰਿਫਟ ਬਣਾਉਣਾ ਮਿੱਤਰੋ ਹਵਾ 'ਚ ਚੈੱਕ ਕਰਿਓ ਮਿੱਤਰੋ ਉੱਥੇ ਨਜ਼ਾਰਾ ਆ ਜਾਣਾ ਮਿੱਤਰੋ ਛੱਡ ਦਈ ਆ ਕਹਿੰਦੇ ਲਾਂਚ ਕਰਕੇ ਸਿਰਾ ਜੀ ਮੈਂ ਕਹਿੰਦਾ ਹੁਣ ਆਊਗਾ ਸਵਾਦ ਵੱਧ ਹੀ ਵੇਖੋ ਕਿਆ ਬਾਤ ਹੈ ਬਾਈ ਕਿਆ ਬਾਤ ਹੈ ਏ ਚੱਲ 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 200 ਟੱਚ ਕਰਕੇ ਪੰਜਵਾਂ ਠੋਕਦਾ ਮਿੱਤਰੋ ਅਤੇ ਮੈਨੂੰ ਲੱਗਦਾ ਥਾਂ ਥੋੜ੍ਹਾ ਪੈ ਜੂਗਾ ਲਾਂਚ 'ਤੇ ਥੋੜ੍ਹਾ ਜਿਹਾ ਟਾਈਮ ਤਾਂ ਲੈ ਜਾਂਦੀ ਆ ਟਾਪ ਗੇਅਰ ਨਹੀਂ 5 ਹੀ ਗੇਅਰ ਆਏ ਨੇ ਮਿੱਤਰੋ ਅਤੇ 214 ਦੀ ਸਪੀਡ ਤੋਂ ਉੱਤੇ ਨਹੀਂ ਵਧੀ ਓਏ ਹੋਏ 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 Bad luck. We're looking for spectacular flow. ਲਓ ਵੀ ਮਿੱਤਰੋ D&U ਦੇਖਦੇ ਆ ਕਿਹੜੇ ਐ ਤੇ ਆਪਾਂ ਜੀਪ ਦਾ ਡਿਜ਼ਾਈਨ ਕਰਨਾ ਮਿੱਤਰੋ ਮਾਈ ਫਾਈਲਸ ਨਹੀਂ ਓਏ ਇਹ ਮਿੱਤਰੋ ਗਲਤੀ ਨਾਲ ਮੈਂ ਚੈੱਕ ਕਰਦਾ ਪਿਆ ਸੀ ਕਿ ਕਿੱਥੋਂ ਲੱਗਦੇ ਪਏ ਆ ਤੇ ਮੇਰੇ ਤੋਂ ਹੋਰ ਹੀ ਬਈ ਲਾਲ ਜਿਹਾ ਲੱਗ ਗਿਆ ਸੋ ਇੱਕ ਤਾਂ ਰੀਜਨਲ ਜਿਹੀ ਆਹ ਕਲਰ ਸੋਹਣਾ ਯਾਰ ਮਿੱਤਰੋ ਇਹ ਮੈਨੂੰ ਘੈਂਟ ਲੱਗਦਾ ਪਿਆ ਅਤੇ ਆਹ ਤਾਂ ਨਹੀਂ ਯਾਰ ਇਹਨਾਂ 'ਚ ਤਾਂ ਕੁਛ ਨਹੀਂ ਬਈ ਆਹ ਡਿਜ਼ਾਈਨ ਇਕੱਲਾ ਆਪਾਂ ਆਹ ਲਾਉਣਾ ਵਾ ਅਤੇ ਬਸ ਇਹ ਲੱਗ ਜਾਏ ਆਪਣੀ ਗੱਡੀ 'ਤੇ ਹੋਰ ਕੁਛ ਨਾ ਚੇਂਜ ਹੋਵੇ ਬਈ ਜੇ ਲੋਏ ਲੂਏ ਚੇਂਜ ਹੋ ਗਏ ਨਾ ਮਿੱਤਰੋ ਤਾਂ ਤੈਨਾ 'ਚ ਵੱਜੂਗਾ ਕਿਉਂਕਿ ਮੈਂ ਬਹੁਤ ਘੈਂਟ ਲੱਭ ਕੇ ਤੁਹਾਨੂੰ ਪਤਾ ਹੈ ਕਿੰਨਿਆਂ 'ਚ ਫਰੂਲ ਲਾਇਆ ਭਾਈ ਹੋ ਗਈ ਬਾਈ ਸਰਾਹ ਲੱਗਦੀ ਪਈ ਹੈ ਅਤੇ ਹੋਰ ਵੀ ਵੇਖ ਲਏ ਜੇ ਇਹਦੇ 'ਚ ਆਪਾਂ ਕੁਛ ਟਿਊਨਿੰਗ ਹੋਰ ਜੇ ਕੁਛ ਕਰ ਪਾ ਰਹੇ ਹਾਂ ਆਟੋ ਅਪਗ੍ਰੇਡ ਬੋਡੀ ਕਿੱਟ ਤਾਂ ਮਿੱਤਰੋ ਇਹਦੇ ਆਪਾਂ ਕੋਈ ਲਾਉਣੀ ਨਹੀਂ ਪੈਰਾਂ ਦਾ ਪ੍ਰੈਸ਼ਰ ਪ੍ਰੂਸ਼ਰ ਚੇਂਜ ਕਰ ਸਕਦੇ ਹਾਂ ਸੋ ਮਿੱਤਰੋ ਮੈਨੂੰ ਨਹੀਂ ਪਤਾ ਬਾਈ ਇਹਦੇ ਨਾਲ ਕੀ ਫਰਕ ਪਊਗਾ ਕਿਉਂਕਿ ਇਹ ਹਜੇ ਕਿਹੜਾ ਆਪਾਂ ਇੱਥੇ ਟੋਚਰ ਪਾਉਣਾ ਸੋ ਗੇਅਰਿੰਗ ਵੀ ਚੇਂਜ ਕਰ ਸਕਦੇ ਹਾਂ ਸੋ ਕਿਹੜੀ ਸਪੀਡ 'ਤੇ ਕੀ ਬਾਈ ਇਹ ਮੇਰੇ ਨਾ ਦਿਮਾਗ ਤੋਂ ਪਰੇ ਹੈ ਇਹ ਮੈਂ ਸਮਝ ਕੇ ਤੁਹਾਨੂੰ ਕਿਸੇ ਦਿਨ ਫਿਰ ਕਿਸੇ ਦਿਨ ਦਿਖਾਵਾਂਗੇ ਅਤੇ ਹੁਣ ਤਾਂ 13 ਦਿਨ ਜਾ ਹੋ ਚੱਲਿਆ ਆਏ ਹਾਏ ਮਸਾਂ ਹੀ ਹੋਣ ਲੱਗਾ ਬਾਈ ਦਿਨ ਜਾ ਲੋਏ ਮੇਰਾ ਜੀ ਕਰਦਾ ਇੱਕ ਅੱਧੇ ਹੋਰ ਵੇਖੇ ਜਾਣ ਯਾਰ ਲੋਇਆਂ ਦੇ ਵਿੱਚ ਨਾ ਆ ਮਲਟੀ ਪੀਸ ਰਿਮਾਂ ਦੇ ਵਿੱਚ ਓਏ ਹੋਏ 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 ਬਾਈ ਆਹੀ ਕਿੰਨੇ ਬੰਬ ਸੀ ਯਾਰ ਬਾਈ ਆਹ ਵੀ ਘੈਂਟ ਆ ਵੈਸੇ ਅਤੇ ਥੋੜ੍ਹਾ ਜਿਹਾ ਦਿਨ ਜਾ ਹੋਵੇ ਨਾ ਤਾਂ ਥੋੜ੍ਹਾ ਚਮਕ ਨਹੀਂ ਪਵੇ ਪਰ ਤੁਸੀਂ ਇੱਧਰ ਦੇਖ ਹੀ ਸਕਦੇ ਹੋ ਬਾਈ ਆਹ ਕੂਲਟ ਵਾਲੇ ਮਿੱਤਰੋ ਆਲੇ ਤਾਂ ਮੈਨੂੰ ਮਿੱਤਰੋ ਬਾਲੇ ਹੀ ਘੈਂਟ ਲੱਗੇ ਬਾਈ ਆਲੇ ਕੇਰਾ ਮੈਂ ਇਹਨਾਂ 'ਚੋਂ ਦੇਖ ਕੇ ਰੱਖਿਆ ਇੱਕ ਅਤੇ ਇਹਨਾਂ ਦੇ ਵਿੱਚ ਵੀ ਦੇਖ ਲਈਏ ਬਾਈ ਇਹਨਾਂ 'ਚ ਤਾਂ ਬਾਈ ਉਦੂ ਘੈਂਟ ਆਈ ਯਾਰ ਬਾਈ ਕਿਆ ਬਾਤ ਬਾਈ ਚੀਜ਼ ਆਹ ਵੇਖੋ ਇੱਕ ਰੈਡ ਜੇ ਨਟਾਂ ਜੇ ਵਾਲੇ ਬਾਈ ਇਹ ਵੀ ਘੈਂਟ ਹੈ ਅਤੇ ਹੋਰ ਵੀ ਬਾਈ ਕਿੰਨੇ ਹੀ ਪਏ ਆ ਮਤਲਬ ਇੱਥੇ ਤਾਂ ਸਮਝ ਨਹੀਂ ਆਉਂਦਾ ਜਦੋਂ ਆਪਸ਼ਨ ਬਾਲੇ ਮਿਲ ਜਾਂਦਾ ਉਦੋਂ ਬੰਦਾ ਕਹਿੰਦਾ ਕੀ ਪਵਾਵਾਂ ਅਤੇ ਕੀ ਨਾ ਪਵਾਵਾਂ ਰੇਸ ਵਾਲਿਆਂ ਦੇ ਵਿੱਚ ਵੀ ਬਹੁਤ ਸਾਰੇ ਨਵੇਂ ਵੀ ਆਏ ਆ ਤਾਂ ਮਿੱਤਰੋ ਨਵੇਂ ਕਹਿੰਦੇ ਰਿਮ ਪਵਾ ਦੇ ਗੱਡੀ ਨੂੰ ਮਾੜੇ ਜੇ ਚੈੱਕ ਕਰਿਓ ਕਿਆ ਬਾਤ ਹੈ ਬਾਈ ਕਿਆ ਬਾਤ ਹੈ ਕਿਆ ਬਾਤ ਹੈ ਆਏ ਹਾਏ ਸਿਰਾ ਲੱਗਦੀ ਪਈ ਹੈ ਝੂਠੀ ਕਹਿੰਦੇ ਮਾੜੀ ਮੋਟੀ ਗੱਲ ਥੋੜ੍ਹੋ ਹੈ ਲਓ ਵੀ ਮਿੱਤਰੋ ਚੜ ਗਿਆ ਦਿਨ ਅਤੇ ਹੁਣ ਮਾੜੀ ਚੈੱਕ ਕਰੋ ਬਾਈ ਮਾੜਾ ਜਿਹਾ ਲੁੱਕ ਦਿਖਾਉਂਦੇ ਪਏ ਆ ਬਾਈ ਸਿਨੇਮੈਟਿਕ ਦੇ ਵਿੱਚ ਬਾਈ ਕਿੰਨੀ ਬੰਬ ਲੱਗਦੀ ਪਈ ਆ ਯਾਰ ਸੌ ਲੱਗੇ ਕਿਹਦੇ ਨਾਲ ਦੀ ਹੋਵੇ ਐਂ ਲਾਏ ਲੂਏ ਪਾਏ ਹੁਣ ਪਾਵਰਫੁੱਲ ਹੋਵੇ ਕਿ ਜੇ ਕਿਤੇ ਫੁੱਲ ਸਪੀਡ 'ਤੇ ਭਜਾਲੀ ਤਾਂ ਰੁਕੇ ਰਾਗੇ ਨਾ ਬਸ ਬੰਦਾ ਵਿੱਚ ਹੀ ਖਤਮ ਹੋ ਐਂ ਜੀ ਇੱਕ ਮੈਨੂੰ ਮਿਲਣੀ ਚਾਹੀਦੀ ਯਾਰ ਮਗਰ ਵੀ ਇੱਕ ਲੋਏ ਟੰਗ ਦੇਣਾ ਸੀ ਹੈ ਯਾਰ ਆਹ ਦੇਖੋ ਮਿੱਤਰੋ ਇੱਥੇ ਕੀ ਲਿਖਿਆ ਨੋਟ ਏ ਸਟੈਪ ਸੋ ਇੱਥੇ ਇਹ ਬਈ ਸਟੈਪ ਨਹੀਂ ਗਾ ਇੱਥੇ ਪੈਰ ਰੱਖ ਕੇ ਚੜ੍ਹਨਾ ਮਣਾ ਹੈ ਸੋ ਸਹੀ ਮਣੇ ਉਹੀ ਚੀਜ਼ ਲਿਖੀ ਵੀ ਹੈ ਸੋ ਮਿੱਤਰੋ ਹੁਣ ਦੇਖਦੇ ਇਹਦਾ ਹੁੱਡ ਹੁੱਡ ਹੋਣ ਯਾਰ ਹੁੱਡ ਕਿਉਂ ਨਹੀਂ ਖੋਲ ਸਕਦੇ ਬਾਈ ਯਾਰ ਜਦੋਂ ਦਾ ਇੰਜਨ ਲਾਇਆ ਨਵਾਂ ਮਿੱਤਰੋ ਆਪਾਂ ਹੁੱਡ ਨਹੀਂ ਖੋਲ ਸਕਦੇ ਯਾਰ ਸੋ ਮੈਂ ਨਾ ਬਹੁਤ ਅਤਾਵਲਾ ਸੀ ਕਿ ਮੈਂ ਇਹਦਾ ਹੁੱਡ ਚੱਕ ਕੇ ਦੇਖਾਂ ਇਹਦੇ 'ਚ ਕੀ ਹੈ ਉਤਰੀ ਆਹ ਚੀਜ਼ ਤਾਂ ਮਿੱਤਰੋ ਸਿਰਾ ਹੀ ਹੋ ਗਈ ਨਾ ਆਹ ਚੀਜ਼ ਤਾਂ ਬੜੀ ਘੈਂਟ ਹੋ ਗਈ ਮਿੱਤਰੋ ਹੁਣ ਮੈਂ ਡਰਾਈਵ ਕਰਨਾ ਚਾਹੂੰਗਾ ਬਾਈ ਲੈਟਸ ਗੋ ਮਿੱਤਰੋ ਹੁੱਡ ਨੂੰ ਮਾਰੋ ਗੋਲੀ ਬਾਈ ਹੁਣ ਗੇੜੀ ਕੱਟਣ ਵਾਲੀ ਬਣਦੀ ਹੈ ਪਰ ਮਿੱਤਰੋ ਕੀ ਕਰ ਗਏ ਐਚ ਪੀ ਵਾਲੀ ਆ ਆਹ ਦੇਖੋ ਆਹਵੇਂ ਬਟਨ ਜੇ ਫੁੱਲ ਨੱਪਦਾ ਨਾ ਦੇਖੋ ਕਿਵੇਂ ਨਿਕਲਦੀ ਆ ਸੋ ਇਹਨੂੰ ਮਾੜਾ ਜਿਹਾ ਨੱਪਦੇ ਆ ਇਹ ਗੇੜੀ ਕੱਢਣ ਵਾਲੀ ਤਾਂ ਰੇਸ ਇੰਨੀ ਕੀ ਆ ਆਹ ਦੇਖੋ ਟਿੱਕ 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 ਦੇ ਮੱਲੋ ਮੱਲੀ ਵੱਧਦੀ ਆ ਬਾਈ ਦੇ ਹੈਪੀ ਆ ਫਿਰ ਹੋਰ ਕੀ ਆ ਐ ਤੇਰੀ ਬਾਕੀ ਮਿੱਤਰੋ ਕਿਸੇ ਨੇ ਨੰਬਰ ਪਲੇਟ ਨੋਟਿਸ ਕੀਤੀ ਕਿ ਨਹੀਂ ਐ ਤੇਰੀ ਹੁਣ ਘੈਂਟ ਲੱਗਦੀ ਪਈ ਨਾ 50-01 ਮਤਲਬ ਨੰਬਰ 1 ਹੈ ਕਿ ਨਹੀਂ ਸਿਰਾ ਲੱਗਦਾ ਪਿਆ ਮਿੱਤਰੋ ਇੱਕ ਤਾਂ ਮੈਂ ਕਾਹ ਵਰਡ ਬਹੁਤ ਕਹਿੰਦਾ ਪਿਆ ਵਾਂ ਹੈ ਕਿ ਨਹੀਂ ਪਤਾ ਨਹੀਂ ਮਿੱਤਰੋ ਕਿੰਨੇ ਕਿਹਦੇ ਮੂੰਹੋਂ ਮੈਂ ਸੁਣਿਆ ਇਹ ਅਤੇ ਮੈਨੂੰ 4-5 ਦਿਨ ਹੋ ਗਏ ਮੈਂ ਲਗਾਤਾਰ ਹੀ ਬੋਲ ਰਿਹਾ ਅਤੇ ਮੂੰਹ 'ਤੇ ਹੀ ਚੜ੍ਹ ਗਿਆ ਮਿੱਤਰੋ ਜਾਂਦੇ ਵੇਖੋ ਯਾਰ ਬਾਈ ਇਹਦੇ ਨਾਲ ਕੱਲ੍ਹ ਨੂੰ ਆਪਾਂ ਨਾ ਤੁਸੀਂ ਮੈਨੂੰ ਦੱਸਿਓ ਕਿ ਇਹਦੇ ਨਾਲ ਰੇਸ ਰੂਸ ਕੋਈ ਲਾਈ ਜਾਵੇ ਕਿ ਨਹੀਂ ਕਿਸੇ ਬੰਦੇ ਨਾਲ ਨਹੀਂ ਪਰ ਆਪਾਂ ਲਾਈਕ ਜਿਹੜੀਆਂ ਗੇਮ ਦੀਆਂ ਰੇਸਾਂ ਹੁੰਦੀਆਂ ਉਹਨਾਂ ਦੇ ਵਿੱਚ ਬਾਈ ਹੈਂਡਲਿੰਗ ਥੋੜ੍ਹੀ ਜਿਹੀ ਇਹਦੀ ਬਾਈ ਥੋੜ੍ਹੀ ਜਿਹੀ ਨਹੀਂ ਬਹੁਤ ਜ਼ਿਆਦਾ ਹੀ ਖਰਾਬ ਆ ਅਤੇ ਮਿੱਤਰੋ ਰੇਸ ਟਾਇਰਾਂ ਦੇ ਨਾਲ ਆਫ ਰੋਡਿੰਗ ਦੇ ਵਿੱਚ ਆ ਗਏ ਅਤੇ ਆਫ ਰੋਡਿੰਗ 'ਚ ਕਿੱਥੇ ਬਾਈ ਰੁਕ ਜਾ ਉਹ ਬਾਈ ਬਾਈ ਅੱਗ ਸੜਦੀ ਆ ਤੁਹਾਨੂੰ ਮੈਂ ਦਿਖਾਉਂਦਾ ਆਹ ਦੇਖੋ ਬ
ਸਰਾ ਲੱਗਦੀ ਬਈ। ਸੋ ਮਿੱਤਰੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੱਲ੍ਹ ਨੂੰ ਦੀਵਾਲੀ ਸਪੈਸ਼ਲ GTA ਦੀ ਵੀਡੀਓ ਆਊਗੀ, ਸੋ ਪਲੀਜ਼ ਸਟੇ ਟਿਊਨ। ਅਤੇ ਜਾਂਦੇ ਜਾਂਦੇ ਆ ਪਾਣੀ 'ਚ ਵਾਰ ਜਗੇ ਮੜੀ ਜੀ ਚਾਚਾ ਜੀ, ਇਹ ਆਓ ਏ ਕੈਮਰੇ ਦੇ ਵੀ ਪੈ ਗਏ ਸਕਰੀਨ 'ਤੇ ਵੀ ਛੱਟੇ ਜੇ। ਮੁੰਡੇ ਸਿਰ ਨੀ ਝੁਕਾਉਂਦੇ, ਮਾਰਨਾ ਮਨਜ਼ੂਰੇ ਆ, ਬੰਦਾ ਮਾਰਨੇ ਦਾ ਕੰਮ ਸਾਡਾ ਦਸਤੂਰ ਆ। ਗੱਲ ਕਰਦਾ ਆ ਪੂਰੀ ਜਿਹੜੀ ਕਹਿ ਦਵਾਂ, ਪਹਿਲੀ ਕੰਮ ਹੌਲੀ ਹੌਲੀ ਕਰਾਂ ਕਰ ਦਾਣਾ ਅਣਕੈਲੀ। ਮੁੰਡਾ ਪੱਟਿਆ ਰੱਖਾਂ ਨੇ ਤੇਰੀ ਨੋਜ਼ ਪੈਨ ਦਾ, ਤੇਰਾ ਝੂਟੇ ਖਾਂਦਾ ਲੱਕ ਮੇਰਾ ਸੀਨਾ ਬੈਨ ਦਾ। ਹੁਣ ਦੇ ਦੇ ਤੂੰ ਜਵਾਬ, ਬਹੁਤਾ ਨੀ ਮੈਂ ਬੋਲਦਾ, ਨੀ ਮੈਂ ਪੇਂਡੂ ਜਿਹਾ ਮੁੰਡਾ ਕੋਲੇ ਮੋਗੇ ਗੋਲਦਾ।